ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ ਸੱਜਣ ਸੱਚਾ ਪਾਤਸ਼ਾਹ ਸਿਰ ਸਿਆਹਾਂ ਦਾ ਸਾਹੋ ਜਿਸ ਪਾਸ ਬੈਠਿਆ ਸੋ ਹੀ ਸਭਨਾ ਦਾ ਵੇਸਾਹੋ ਸਤਿਗੁਰੂ ਗਰੀਬ ਨਿਵਾਜ ਪਤ ਪਾਵਨ ਭਗਤ ਵਛਲ ਕਿਰਪਾ ਦੇ ਖਜ਼ਾਨੇ ਜੁਗੋ ਜੁਗ ਟਲ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜੇ ਹੋਏ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ ਵੱਡਿਆਂ ਭਾਗਾਂ ਨਾਲ ਸਤਿਗੁਰੂ ਦੇ ਚਰਨਾਂ ਵਿੱਚ ਛੱਜ ਕੇ ਗੁਰਮਤਿ ਵਿਚਾਰਾਂ ਸਾਂਝੀਆਂ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਗੁਰੂ ਕੀ ਬਾਣੀ ਦਾ ਮਨੋਹਰ ਕੀਰਤਨ ਹੋਇਆ। ਪੰਥ ਪ੍ਰਸਿੱਧ ਵਿਦਵਾਨ ਗਿਆਨੀ ਕੁਲਵੰਤ ਸਿੰਘ ਜੀ ਹੋਣਾ ਨੇ, ਹੋਰ ਗੁਰਮੁਖ ਪਿਆਰਿਆਂ ਨੇ ਆਪ ਜੀ ਨਾਲ ਵਿਚਾਰਾਂ ਸਾਂਝੀਆਂ ਕੀਤੀਆਂ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਸਤਿਗੁਰੂ ਦੀ ਬਖਸ਼ਿਸ਼ ਹੋਈ ਹੈ। ਫਤਿਹ ਬੁਲਾਉਣ ਤੋਂ ਪਹਿਲਾਂ ਦਾਸ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ 400 ਸਾਲਾ ਅਵਤਾਰ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਇਲਾਕੇ ਦੀਆਂ ਸੰਗਤਾਂ ਪ੍ਰਬੰਧਕਾਂ ਦੇ ਸਹਿਯੋਗ ਨਾਲ ਇੰਨੇ ਉਤਸ਼ਾਹ ਦੇ ਵਿੱਚ ਕਿ 400 ਸ੍ਰੀ ਅਖੰਡ ਪਾਠ ਸਾਹਿਬ ਬਾਣੀ ਦੇ ਜਾਪ ਹੋਏ ਨੇ। ਸਤਿਗੁਰੂ ਦੀ ਬਹੁਤੀ ਕਿਰਪਾ ਹੋਈ ਭਾਈ, ਬਹੁਤ ਸਾਰੀਆਂ ਸੰਗਤਾਂ ਨੇ ਪਾਠ ਕਰਨ ਦੇ ਵਿੱਚ ਹਿੱਸਾ ਲਿਆ, ਸੇਵਾ ਕਰਨ ਦੇ ਵਿੱਚ ਹਿੱਸਾ ਲਿਆ, ਗੁਰੂ ਕੀਆਂ ਸੰਗਤਾਂ ਨੇ ਲੰਗਰ ਪਕਾਉਣ ਵਿੱਚ ਹਿੱਸਾ ਲਿਆ। ਇਹ ਬਖਸ਼ਾਂ ਗੁਰੂ ਆਪ ਕਰਦੇ ਨੇ। ਦਾਸ ਦਿੱਲੀ ਵਿਖੇ ਜੋ ਪਿਛਲੇ 4 ਮਹੀਨਿਆਂ ਤੋਂ ਉੱਪਰ ਸਮਾਂ ਹੋ ਗਿਆ, ਕਿਸਾਨ ਜਥੇਬੰਦੀਆਂ ਵੱਲੋਂ ਜੋ ਕਿਸਾਨੀ ਦੇ ਵਿਰੁੱਧ 4-3 ਕਾਲੇ ਬਿੱਲ ਲਿਆਉਂਦੇ ਨੇ, ਜਿਨ੍ਹਾਂ ਨੂੰ ਕਿਸਾਨ ਮੰਨਦੇ ਹਨ ਕਿ ਇਹ ਕਿਸਾਨੀ ਤਬਾਹ ਕਰ ਦੇਣਗੇ, ਉਹਨਾਂ ਨੂੰ ਵਾਪਸ ਕਰਾਉਣ ਵਾਸਤੇ ਸ਼ਾਂਤਮਈ ਸੱਤਿਆਗ੍ਰਹਿ ਚੱਲ ਰਿਹਾ। ਉਦੋਂ ਤੋਂ ਹੀ ਆਪ ਸੰਗਤਾਂ ਦੇ ਸਹਿਯੋਗ ਨਾਲ ਉੱਥੇ ਲੰਗਰ ਚੱਲ ਰਹੇ ਨੇ, ਮੈਡੀਕਲ ਕੈਂਪ ਚੱਲ ਰਹੇ ਨੇ। ਬਹੁਤ ਸਾਰੀਆਂ ਸੰਗਤਾਂ ਜਲੰਧਰ ਤੋਂ, ਦੁਆਬੇ ਤੋਂ ਜਾਂਦੀਆਂ, ਮਿਲਦੀਆਂ ਰਹਿੰਦੀਆਂ ਉੱਥੇ। ਭਾਈ ਸਾਹਿਬ ਜੀ ਨਾਲ ਬਚਨ ਸਾਂਝੇ ਹੋਏ ਸਨ ਕਿ ਆਪਣਾ ਪ੍ਰੋਗਰਾਮ ਕਰ ਰਹੇ ਹਾਂ ਅਤੇ ਤੁਸੀਂ ਆਓ, ਸੰਗਤਾਂ ਦੇ ਦਰਸ਼ਨ ਕਰੋ। ਇਸ ਕਰਕੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਸਤਿਗੁਰੂ ਦੀ ਹਜ਼ੂਰ ਸਦਕੇ ਮਹਾਰਾਜ ਨੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ ਹਨ। ਆਓ ਸਰਬੱਤ ਸੰਗਤ, ਸਭ ਤੋਂ ਪਹਿਲਾਂ ਸਤਿਗੁਰੂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਸਾਂਝੀ ਕਰਨੀ। ਕੋਈ ਵਰਸਨਾ ਫਤਿਹ ਬੁਲਾਉਣ ਤੋਂ ਵਾਂਝੀ ਨਾ ਰਹੇ। ਸਰਬੱਤ ਸੰਗਤ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ 400 ਸਾਲਾ ਅਵਤਾਰ ਪੁਰਬ ਦੁਨੀਆਂ ਭਰ ਦੇ ਸਿੱਖਾਂ ਨੇ ਮਨਾ ਰਹੇ ਨੇ। ਬਹੁਤ ਸਾਰੇ ਸੂਝਵਾਨ ਜਿਹੜੇ ਸਮਝਦਾਰ ਹਿੰਦੂ ਪਰਿਵਾਰ ਵੀ ਮਨਾ ਰਹੇ ਨੇ, ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਧਰਮ ਬਚਾਉਣ ਵਾਸਤੇ, ਤਿਲਕ ਜੰਜੂ ਬਚਾਉਣ ਵਾਸਤੇ ਜਿੱਡੀ ਵੱਡੀ ਕੁਰਬਾਨੀ ਕੀਤੀ, ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਸਦਾ ਵਰਣਨ ਆਪ ਕੀਤਾ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂੰ ਆਣ, ਕੋਈ ਕਰ ਹੀ ਨਹੀਂ ਸਕਦਾ। ਰੋ ਵਿਚਾਰ ਆਪਾਂ ਵਿਚਾਰ ਕਰਨੀ ਅਵਤਾਰ ਪੁਰਬ 'ਤੇ, ਕਿਉਂਕਿ 400 ਸਾਲਾ ਅਵਤਾਰ ਪੁਰਬ ਹੈ ਮਹਾਰਾਜ ਦਾ। ਸਤਿਗੁਰੂ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਸਨ। ਮਾਤਾ ਨਾਨਕ ਜੀ ਦੇ ਗ੍ਰਹਿ ਵਿਖੇ
सतगुरु जी का अवतार अमृतसर साहब विखे गुरु के महल विखे होया। दास ने संखेप कुछ बेनतियां कर रही हैं जिहड़ियां तुहानू शायद किताबां विच घट मिलणगियां। संप्रदाय विद्वान इन्हां नू जानदे ने। सतगुरु पातशाह जी दा अवतार होया, सतगुरु साहब जी दे वड्डे भराता गुरु हरगोबिंद साहब दे वड्डे साहिबजादे बाबा गुरदित्ता जी होए, फिर सूरजमल जी होए ने, फिर अनी राय जी होए ने, साध संगत जी, सतगुरु पातशाह जी, फिर अटल राय होए ने, ते सतगुरु पातशाह जी आप चौथे थां ते, बीबी वीरो जी सतगुरु जी दी भैण वह भी इन्हां तों वड्डे सन, भाव उम्र विच सारे तों छोटे सन। जदों मेवड़ा कहिंदे सेवादार नूं, इतिहास विच मेवड़ा कहिंदे जिहड़ा घर दे विच सेवादार होवे, जिहनूं हर इक घर दे खाण पकाउण तक दा घर दीआं सारीआं वस्तुआं दा भेद होवे, जिहड़ा लैण देण दे विच भाईवाल होवे, उहनूं मेवड़ा कहिंदे। मेवड़े ने आ के खबर दित्ती श्री गुरु हरगोबिंद साहब ने कि महाराज जी घर विच अकाल पुरख ने साहबजादा भेजिया। इतिहास कहिंदा कि सतगुरु जी उदों आसा जी की वार का कीर्तन सुन रहे सन हरिमंदर साहब विच सजे हुए, इसलिए धन गुरु तेग बहादुर साहब जी का अवतार पहर रात रहिंदिआं भाव तड़के अमृत वेले महाराज का अवतार है। सतगुरु पातशाह जी ने कीर्तन की समाप्ति तो बाद अरदास तो उपरंत बहुत सारे सिख नाल लए, बाबा बुढ़ा जी, भाई बिधी चंद जी, भाई जेठा जी, राणा जी, होर गुरु के सिख महलों में गए। तो सतगुरु पातशाह जी ने मीरी पीरी दे मालक ने दो श्री सभा पहनिया हुई, ये बचन श्रीमान पंथ रतन सचखंड वासी संत ज्ञानी गुरबचन सिंह खालसा जी के रिकॉर्ड ने। दोनों श्री सभा पहनिया हुई जा रहे ने, गुरु सिख जा रहे ने। जदों महाराज सच्चे पातशाह जी ने झोके साहबजादे जी नूं नदरी नदर निहाल कीता, महाराज ने देखिया उधर, ते गुरु तेग बहादुर साहब जी ने जो पिता गुरु हरगोबिंद साहब दे श्री साहब पहनिया हुई सन, ते जदों झुक के नेड़े होए बिल्कुल देखने वास्ते, ते नेड़े हो गईआं श्री साहब मत्थे दे नेड़े हो, ते उन्हां ने सुभाविक अपना एक हथ श्री साहब ते रखा। ते इतिहास कहिंदा है कि सतगुरु जी ने उत्थों उदों दे मौके दी किरिया मुताबक पुछदे ने कि महाराज गुरु साहब दे साहबजादे दा नामकरण करो, इहदा नाम की रखिए। धन गुरु हरगोबिंद साहब महाराज सच्चे पातशाह कहिंदे नाम तां इन्हां ने आप ही रख लिया, हाले भी झुके हुए ने गुरु साहब, ते तलवार दे उपर हथ है गुरु तेग बहादुर साहब दा, कहिंदे देखो नाम ते इन्हां रख लिया। कई इतिहासकार लिखते हैं कि गुरु साहब का पहला नाम त्यागमल सी, करतारपुर साहब की जंग तो बाद तेग बहादुर नाम पिया, नहीं भाई त्यागमल भी ना सी, पर जिहड़ा नाम गुरु मीरी पीरी दे मालक ने रखिया, बाबा बुढ़ा जी समेत, भाई बिधी चंद समेत सारे गुरसिखां दे सामने जिहड़ा नाम रखिया ना, ते कहिंदे महाराज असीं समझे नहीं कि आप जी कहिंदे कि साहबजादे ने आपे ही नाम रख लिया, आप जी कृपा करो आ देखो, कहिंदे इन्हां ने तेग ते हथ रखिया, ते इहदा नाम तेग बहादुर है। कहिंदे तेग नाल बड़ा संबंध रह गया,
ਤੇ ਇੱਕ ਇਤਿਹਾਸ ਬਣੇਗੀ ਤੇ ਇਹਦੇ ਨਾਲ ਕਈ ਕਾਰਜ ਕਰਨਗੇ। ਗੁਰਸਿੱਖਾਂ ਨੂੰ ਸ਼ਰਧਾ ਸੀ ਕਿ ਮਹਾਰਾਜ ਯੋਗ ਬਚਨ ਕਰ ਰਹੇ ਨੇ, ਅਟਲ ਬਚਨ ਨੇ, ਸਮਾਂ ਬੀਤਦਾ ਗਿਆ ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਇੱਥੋਂ ਤੱਕ ਵੀ ਬਚਨ ਕਹੇ ਕਿ ਇਹ ਤੇਗ ਦੇ ਨਾਲ ਇੱਕ ਧਰਮ ਦੀ ਰਾਖੀ ਕਰਨ। ਹੁਣ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ, ਸਾਧ ਸੰਗਤ ਜੀ, ਜਦੋਂ ਤੁਸੀਂ ਇਤਿਹਾਸ ਪੜ੍ਹੋਗੇ ਤੁਹਾਨੂੰ ਬਾਬੇ ਗੁਰਦਿੱਤੇ ਵਰਗਾ ਬੰਦਾ ਕੋਈ ਨਹੀਂ ਮਿਲੂਗਾ, ਜਿਹਦਾ ਬਾਬਾ ਵੀ ਗੁਰੂ, ਪਿਤਾ ਵੀ ਗੁਰੂ, ਭਰਾ ਵੀ ਗੁਰੂ, ਭਤੀਜਾ ਵੀ ਗੁਰੂ, ਪੁੱਤਰ ਵੀ ਗੁਰੂ, ਪੋਤਰਾ ਵੀ ਗੁਰੂ, ਉਹ ਬਾਬਾ ਗੁਰਦਿੱਤਾ ਹੀ। ਤੇ ਬੜੇ ਸਿਆਣੇ ਕੁਸ਼ਲ ਸੁਭਾਅ ਦੇ ਸੀ ਬਾਬਾ ਗੁਰਦਿੱਤਾ। ਮਾਤਾ ਨਾਨਕੀ ਜੀ ਇੱਕ ਦਿਨ ਕਹਿੰਦੇ ਕਿ ਗੁਰਦੇਵ, ਤੁਸੀਂ ਜਿੰਨਾ ਪਿਆਰ ਤੇਗ ਬਹਾਦਰ ਨੂੰ ਕਰਦੇ ਹੋ ਓਨਾ ਪਿਆਰ ਤੁਸੀਂ ਗੁਰਦਿੱਤੇ ਨੂੰ ਨਹੀਂ ਕਰਦੇ, ਸੂਰਜਮੱਲ ਨੂੰ ਨਹੀਂ ਕਰਦੇ, ਅਨਿਰਾਏ ਨੂੰ ਨਹੀਂ ਕਰਦੇ। ਤੇ ਉਦੋਂ ਹਲੇ ਬਾਬਾ ਅਟਲ ਰਾਏ ਵੀ ਛੋਟਾ ਸੀ। ਸਾਧ ਸੰਗਤ ਜੀ, ਮੈਂ ਇੱਕ ਮਿੰਟ ਵਾਸਤੇ ਬੇਨਤੀ ਕਰਾਂ, ਇੱਕ ਦਿਨ ਪੰਘੂੜੇ ਦੇ ਵਿੱਚ ਸਮਾਧੀ 'ਚ ਬੈਠੇ ਬਾਬਾ ਅਟਲ ਰਾਏ ਅਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਹਰੋਂ ਆਏ ਅਤੇ ਉਹਨਾਂ ਦੀ ਸਮਾਧੀ ਵੇਖ ਕੇ ਕਹਿੰਦੇ ਇਹ ਅਟਲ ਸਮਾਧੀ ਦੇ ਮਾਲਕ ਨੇ, ਕਹਿੰਦੇ ਇਹ ਪਹਿਲਾਂ ਤੋਂ ਪਿੱਛੇ ਹੀ ਸਮਾਧੀਆਂ ਲਾਉਂਦੇ ਆਇਆ, ਅਟਲ ਸਮਾਧੀ ਦੇ ਮਾਲਕ, ਤਾਂ ਹੀ ਉਹਨਾਂ ਦਾ ਨਾਂ ਅਟਲ ਰਾਏ ਪਿਆ ਸਾਧ ਸੰਗਤ ਜੀ। ਅਤੇ ਫਿਰ ਇਹਨਾਂ ਸਮਾਧੀਆਂ ਵਿੱਚ ਹੀ ਸਮਾਧੀ ਲੀਨ ਹੋ ਗਏ ਸੀ, ਤੁਹਾਨੂੰ ਪਤਾ ਇਤਿਹਾਸ ਦਾ। ਜਦੋਂ ਮਾਤਾ ਜੀ ਨੇ ਪੁੱਛਿਆ ਕਿ ਤੁਸੀਂ ਇਹਨਾਂ ਦਾ ਬਹੁਤ ਖਿਆਲ ਰੱਖਦੇ ਹੋ, ਇਹਨਾਂ ਨਾਲ ਬੜਾ ਪਿਆਰ ਕਰਦੇ ਹੋ, ਕਹਿੰਦੇ ਹਾਂ ਇਹਨਾਂ ਨੇ ਬੜਾ ਕੁਝ ਕਰਨਾ, ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਇਹਨਾਂ 'ਤੇ ਪੈਣੀਆਂ। ਤਾਂ ਸਾਧ ਸੰਗਤ ਬਾਬਾ ਬੁੱਢਾ ਜੀ ਨੂੰ ਜ਼ਿੰਮੇਵਾਰੀ ਸੌਂਪੀ ਕਿ ਤੁਸੀਂ ਇਹਨਾਂ ਨੂੰ ਵਿੱਦਿਆ ਪੜ੍ਹਾਓ। ਭਾਈ ਵਿਧੀ ਚੰਦ ਜੀ ਨੂੰ ਜ਼ਿੰਮੇਵਾਰੀ ਸੌਂਪੀ ਤੁਸੀਂ ਸ਼ਾਸਤਰ ਵਿੱਦਿਆ ਪੜ੍ਹਾਓ। ਬੜੇ ਸਰੀਰ ਦੇ ਫੁਰਤੀਲੇ, ਸਟਰੋਂਗ, ਤਕੜੇ ਸਰੀਰ ਦੇ ਮਾਲਕ ਸਨ ਗੁਰੂ ਤੇਗ ਬਹਾਦਰ ਸਾਹਿਬ ਛੋਟੇ ਹੁੰਦਿਆਂ ਹੀ, ਔਰ ਬਹੁਤ ਜਲਦੀ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ ਹੋਏ, ਘੋੜ ਸਵਾਰੀ ਵਿੱਚ ਨਿਪੁੰਨ ਹੋਏ ਅਤੇ ਸਤਿਗੁਰੂ ਪਾਤਸ਼ਾਹ ਜੀ, ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੀਜਾ ਯੁੱਧ ਲੜਿਆ ਨਾ ਮਹਾਰਾਜ ਦਾ, ਅਤੇ ਮਹਾਰਾਜ ਦੀ ਉਮਰ 12 ਸਾਲ ਸੀ, ਜਦੋਂ ਕਰਤਾਰਪੁਰ ਸਾਹਿਬ ਦਾ ਇੱਥੋਂ ਵਾਲਾ ਯੁੱਧ ਲੜਿਆ, ਆ ਜਿਹੜਾ ਆਪਣਾ ਕਰਤਾਰਪੁਰ ਦੁਆਬੇ 'ਚ, ਉਦੋਂ ਮਹਾਰਾਜ ਦੀ ਉਮਰ 14 ਸਾਲ ਦੀ। ਸਤਿਗੁਰੂ ਪਾਤਸ਼ਾਹ ਜੀ ਨੇ ਇੰਨੇ ਯੁੱਧ ਦੇ ਜੌਹਰ ਦਿਖਾਏ, ਉਦੋਂ ਵੱਡੇ ਵੱਡੇ ਸੂਰਬੀਰ ਯੋਧੇ ਸੀ ਜਿਹੜੇ ਬਲੀ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਭਾਈ ਜੇਠੇ ਵਰਗੇ ਪੁਰਾਣੇ ਵਰਗੇ ਬੜੇ ਯੋਧੇ ਸੀ, ਦੰਗ ਰਹਿ ਗਏ, ਕਹਿੰਦੇ ਬਾਬਾ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਹਿਬਜ਼ਾਦੇ ਨੇ ਤੇਗ ਵਾਹੁਣ ਦੀ ਕਮਾਲ ਕਰਤੀ। ਅਤੇ ਸਤਿਗੁਰੂ ਮੁਸਕਰਾ ਕੇ ਕਹਿੰਦੇ ਤਦੇ ਤਾਂ ਇਹ ਤੇਗ ਬਹਾਦਰ ਹੈ, ਤਾਂ ਹੀ ਇਹਦੇ ਨਾਲ ਤੇਗ ਬਹਾਦਰ। ਦੋ ਗੱਲਾਂ ਸਤਿਗੁਰੂ ਦੇ ਇਤਿਹਾਸ ਵਿੱਚ ਮੀਰੀ ਪੀਰੀ ਦੇ ਮਾਲਕ ਨੇ ਇਸ ਤਰ੍ਹਾਂ ਪ੍ਰਫੁੱਲਤ ਕਰ ਦਿੱਤੀਆਂ। ਫਿਰ ਜਦੋਂ ਸਮਾਂ ਬੀਤਦਾ ਗਿਆ, ਸਤਿਗੁਰੂ ਜੀ ਦਾ ਆਨੰਦ ਕਾਰਜ ਕਰ ਦਿੱਤਾ, ਮਾਤਾ ਗੁਜਰੀ ਦੇ ਨਾਲ ਵਿਆਹ ਹੋ ਗਿਆ। ਸਤਿਗੁਰੂ ਪਾਤਸ਼ਾਹ ਜੀ ਬਰਖਤ ਸੁਭਾਅ, ਬੜੀਆਂ ਸਾਖੀਆਂ ਗੁਰੂ ਸਾਹਿਬ ਦੇ ਨਾਲ ਜੁੜੀਆਂ। ਮੈਂ ਇੱਥੇ ਵੀ ਬੇਨਤੀ ਕਰਦੇ ਹਾਂ ਕਿ ਜਦੋਂ ਬਾਬੇ ਗੁਰਦਿੱਤੇ ਦਾ ਵਿਆਹ ਸੀ ਤੇ ਉਦੋਂ ਸਤਿਗੁਰੂ ਪਾਤਸ਼ਾਹ ਜੀ ਬਹੁਤ ਛੋਟੀ ਉਮਰ ਵਿੱਚ ਸੀ, ਗੁਰੂ ਤੇਗ ਬਹਾਦਰ ਸਾਹਿਬ, ਅਤੇ ਮਾਵਾਂ ਦਾ ਛੋਟੇ ਪੁੱਤਰਾਂ ਦਾ ਮੋਹ ਜ਼ਿਆਦਾ ਹੁੰਦਾ,
ਤੇ ਬੜੇ ਪਸ਼ਮੀਨੇ ਦੇ ਬਸਤਰਾਂ ਦੇ ਨਾਲ ਬਰਾਤ ਚੜ੍ਹਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਤਿਆਰ ਕੀਤਾ ਕਿ ਵੱਡੇ ਭਰਾ ਦੀ ਬਰਾਤ ਚੜ੍ਹਨਾ ਤੇ ਇੰਨਾ ਸੁੰਦਰ ਇਹਨੂੰ ਸਜਾਇਆ ਤੇ ਬਰਾਤ ਚੱਲ ਪਈ। ਬਰਾਤ ਚੱਲ ਪਈ, ਸਤਿਗੁਰੂ ਪਾਤਸ਼ਾਹ ਜੀ ਪਿੱਛੇ ਆ ਰਹੇ ਨੇ, ਛੋਟੀ ਉਮਰ ਵਾਲੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਪਾਤਸ਼ਾਹ ਜੀ ਬਰਾਤ ਲੈ ਕੇ ਚੜ੍ਹੇ ਨੇ ਤੇ ਜਿਹੜਾ ਇੱਕ ਛੋਟਾ ਜਿਹਾ ਉਹਨਾਂ ਦਾ ਮਿੱਤਰ ਸੀ, ਸਾਥੀ ਸੀ, ਕਈਆਂ ਇਤਿਹਾਸਕਾਰਾਂ ਨੇ ਲਿਖਿਆ ਕਿ ਉਹ ਕਮਜ਼ੋਰ ਪਰਿਵਾਰ ਵਿੱਚੋਂ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਸੁਭਾਵਕ ਪੁੱਛਦੇ ਨੇ ਵੀ ਤੂੰ ਅੱਜ ਬਰਾਤ ਨਹੀਂ ਚੜ੍ਹਨਾ ਤੇ ਉਹ ਭੋਲਾ ਜਿਹਾ ਮੂੰਹ ਬਣਾ ਕੇ ਕਹਿੰਦਾ ਵੀ ਮੈਂ ਕਿਵੇਂ ਬਰਾਤ ਚੜ੍ਹਾਂ, ਮੇਰੇ ਕੋਲ ਕਿਹੜਾ ਕੋਈ ਕੱਪੜੇ ਹੈਗੇ, ਮੇਰੇ ਕੋਲ ਬਸਤਰ ਨਹੀਂ, ਜੁੱਤੀ ਨਹੀਂ, ਪਗੜੀ ਨਹੀਂ। ਅੱਛਾ ਕਹਿੰਦੇ ਇਹ ਵੀ ਗੱਲ ਹੈ ਕੋਈ, ਸਤਿਗੁਰੂ ਜੀ ਨੇ ਆਪਣੇ ਸਾਰੇ ਪਸ਼ਮੀਨੇ ਦੀ ਪਿਸ਼ਾਕ ਆਪਣੇ ਤੋਂ ਉਤਾਰ ਕੇ ਉਹਨੂੰ ਪਹਿਨਾ ਦਿੱਤੀ ਤੇ ਆਪਣੀ ਕੱਢਵੀਂ ਜੁੱਤੀ ਉਹਨੂੰ ਪਹਿਨਾ ਦਿੱਤੀ ਤੇ ਕਹਿੰਦੇ ਮੈਨੂੰ ਐਂ ਲੱਗਦਾ ਤੂੰ ਸਵੇਰ ਦਾ ਖਾਧਾ ਵੀ ਕੁਝ ਨਹੀਂ ਤੇ ਦੌੜ ਕੇ ਗਏ ਅੰਦਰੋਂ ਇੱਕ ਬਹੁਤ ਸੁੰਦਰ ਦਸਤਾਰ ਦੇ ਵਿੱਚ ਪਿਸ਼ਾਕ ਦੇ ਵਿੱਚ ਮਠਿਆਈ ਲੈ ਕੇ ਆਏ। ਕਹਿੰਦੇ ਆ ਮਠਿਆਈ ਸ਼ਕਲਾਂ ਤੇ ਆਹ ਤੋਂ ਚੀਰਾ ਆਪਣੇ ਸਿਰ ਤੇ ਦਸਤਾਰ ਸਜਾ। ਜਦੋਂ ਇਸ ਹਾਲਤ ਵਿੱਚ ਮਾਤਾ ਜੀ ਨੇ ਦੇਖਿਆ, ਮਾਤਾ ਨਾਨਕੀ ਜੀ ਨੇ, ਤੇ ਉਹ ਵੇਖਦੇ ਨੇ ਕਿ ਇਹਨੂੰ ਬੜਾ ਮੈਂ ਤਿਆਰ ਕੀਤਾ ਸੀ, ਸਜਾਇਆ ਸੀ ਤੇ ਅਲਾਂਭਾ ਦਿੱਤਾ ਗੁਰੂ ਸਾਹਿਬ ਨੂੰ, ਗੁਰੂ ਹਰਗੋਬਿੰਦ ਸਾਹਿਬ ਨੂੰ, ਕਿਹਾ ਦੇਖੋ ਤੁਹਾਡਾ ਲਾਡਲਾ ਮੈਂ ਇੰਨਾ ਤਿਆਰ ਕੀਤਾ ਸੀ, ਸਾਰੇ ਕੱਪੜੇ ਪਤਾ ਨਹੀਂ ਕਿਹਨੂੰ ਦੇ ਆਇਆ। ਤੇ ਉਦੋਂ ਬਾਬਾ ਬੁੱਢਾ ਜੀ ਨੇ ਇਹਦਾ ਨਾਮ ਤਿਆਗਮਲ ਰੱਖਿਆ ਸੀ, ਤਿਆਗ ਦੀ ਮੂਰਤ ਹੈ। ਸਾਧ ਸੰਗਤ ਜਦੋਂ ਤਿਆਗਮਲ ਕਿਹਾ ਤੇ ਪਰ ਜਦੋਂ ਕਰਤਾਰਪੁਰ ਸਾਹਿਬ ਦੇ ਜੋਹਰ ਦਿਖਾਏ, ਕਹਿੰਦੇ ਸਤਿਗੁਰੂ ਜੀ ਜਿਹੜਾ ਨਾਮ ਆਪ ਜੀ ਨੇ ਰੱਖਿਆ ਸੀ ਨਾ, ਨਾਮ ਉਹੀ ਪ੍ਰਸਿੱਧ ਕੀਤਾ ਇਹਨਾਂ ਨੇ। ਸਮਾਂ ਆਉਣ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਤਾ ਗੱਦੀ ਪੋਤਰੇ ਨੂੰ ਦੇ ਦਿੱਤੀ। ਬਾਬਾ ਗੁਰੂ ਦਿੱਤਾ ਜੀ ਦੇ ਪੁੱਤਰ ਸਾਹਿਬਜ਼ਾਦੇ ਗੁਰੂ ਹਰ ਰਾਏ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਦਿੱਤੀ ਤੇ ਸਤਿਗੁਰੂ ਪਾਤਸ਼ਾਹ ਜੀ ਜਿਹੜੀ ਮਹਾਰਾਜ ਨੇ ਬਾਣੀ ਲਿਖੀ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨਾ, ਸੁੱਖ ਸੁਨੇਹੋ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨਾ। ਸਤਿਗੁਰੂ ਪਾਤਸ਼ਾਹ ਜੀ ਨੇ ਜਿੰਨੀ ਵਿਰਾਗਮਈ ਬਾਣੀ ਲਿਖੀ ਤੇ ਆਪ ਬਾਣੀ ਰੂਪੀ ਸੀ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਬਣੀ ਆ, ਸਤਿਗੁਰੂ ਦਾ ਸਰੂਪ ਹੀ ਸੀ। ਮਾਤਾ ਜੀ ਨੇ ਪੁੱਛਿਆ, ਮਾਤਾ ਨਾਨਕੀ ਜੀ ਨੇ, ਕਿ ਸਤਿਗੁਰੂ ਜੀ ਤੁਸੀਂ ਪੋਤਰੇ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ ਹੈ ਤੇ ਜਦੋਂ ਸਤਿਗੁਰੂ ਨੇ ਕਿਹਾ ਨਾ ਕਿ ਅੱਜ ਤੋਂ ਜਿਹੜੀ ਗੁਰਜੋਤ ਹੈ ਉਹ ਹਰ ਰਾਜ ਸਾਹਿਬ ਵਿੱਚ ਹੋਏਗੀ ਤੇ ਇਹਨਾਂ ਨੂੰ ਸਾਡਾ ਰੂਪ ਸਮਝਣਾ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਨਹੀਂ ਕਿ ਸਮਝਿਆ ਕਿ ਮੇਰਾ ਭਤੀਜਾ, ਉਹਨੂੰ ਮੱਥਾ ਟੇਕਿਆ ਕਿ ਗੁਰਜੋਤ ਹੁਣ ਇੱਥੇ ਚਲੀ ਗਈ। ਕੋਈ ਮਨ ਵਿੱਚ ਗੁੱਸਾ ਨਹੀਂ, ਕੋਈ ਗਿਲਾ ਨਹੀਂ, ਪਰ ਮਾਤਾ ਦੇ ਕਹਿਣ ਤੇ ਜਦੋਂ ਸਤਿਗੁਰੂ ਪਾਤਸ਼ਾਹ ਜੀ ਨੇ ਬਚਨ ਕਹੇ ਨਾ, ਸਤਿਗੁਰੂ ਪਾਤਸ਼ਾਹ ਜੀ ਨੇ ਇੱਕ ਕਿਰਪਾਨ ਦਿੱਤੀ, ਉਦੋਂ ਕਟਾਰ ਲਿਖਿਆ ਤੇ ਇੱਕ ਰੁਮਾਲ ਦਿੱਤਾ ਮਾਤਾ ਨਾਨਕੀ ਨੂੰ, ਕਹਿੰਦੇ ਇਹਨੂੰ ਸਾਂਭ ਕੇ ਰੱਖਿਓ, ਸਮਾਂ ਆਏਗਾ ਤਾਂ ਤੁਸੀਂ ਸਾਹਿਬਜ਼ਾਦੇ ਨੂੰ ਦੇ ਦੇ। ਸਾਧ ਸੰਗਤ ਮਾਤਾ ਜੀ ਨੇ ਪਤੀ ਗੁਰੂ ਦਾ ਹੁਕਮ ਮੰਨ ਕੇ ਉਹ ਬਸਤਰ ਵੀ ਸਾਂਭਿਆ, ਰੁਮਾਲ ਤੇ ਕਟਾਰ ਸ੍ਰੀ ਸਾਹਿਬ ਛੋਟੀ ਉਹ ਵੀ ਸਾਂਭੀ ਤੇ ਜਦੋਂ ਸਮਾਂ ਆਇਆ ਤੇ ਗੁਰਤਾ ਗੱਦੀ ਗੁਰੂ ਹਰਿਰਾਏ ਸਾਹਿਬ ਨੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਦੇ ਦਿੱਤੀ। ਸਤਿਗੁਰੂ ਪਾਤਸ਼ਾਹ ਜੀ ਨੇ ਫਿਰ ਵੀ ਕੋਈ ਗੱਲਾਂ ਨਹੀਂ ਕੀਤਾ, ਦੋਨੇ ਸਮੇਂ ਹਾਜ਼ਰ ਵੀ ਸੀ, ਮਹਾਰਾਜ ਉੱਥੇ ਸੀ ਗੁਰੂ ਤੇਗ ਬਹਾਦਰ ਸਾਹਿਬ, ਪਰ ਖਿਆਮਤ ਨਹੀਂ ਪਾਈ, ਕੋਈ ਝਗੜਾ ਨਹੀਂ ਕੀਤਾ, ਕੋਈ ਲਾਲਸਾ ਨਹੀਂ ਰੱਖੀ। ਪਰ ਜਦੋਂ ਸਮਾਂ ਆਇਆ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕਹਿ ਕੇ
ਬਾਬਾ ਵਸੇ ਬੀਜ ਬਕਾਲੇ ਆਪਣੀ ਸੰਗਤ ਆਪ ਸੰਭਾਲੇ ਦੇ ਹੁਕਮ ਭੇਜ ਕੇ ਨਾ ਜਦੋਂ ਗੁਰਤਾ ਗੱਦੀ ਭਾਈ ਮੱਖਣ ਸ਼ਾਹ ਨੇ ਸਤਿਗੁਰੂ ਨੂੰ ਪ੍ਰਗਟ ਕਰ ਲਿਆ ਤੇ ਫਿਰ ਮਾਤਾ ਜੀ ਨੇ ਉਹ ਰੁਮਾਲ ਤੇ ਸ੍ਰੀ ਸਾਹਿਬ ਕਹਿੰਦੇ ਆ ਬਖਸ਼ਿਸ਼ ਹੈ ਗੁਰੂ ਦੀ ਤੇ ਹੁਣ ਜਦੋਂ ਗੁਰਜੋਤ ਅੰਦਰ ਟਿਕੀ ਤੇ ਫਿਰ ਸਮਝ ਆਈ ਕਿ ਇਹ ਸ੍ਰੀ ਸਾਹਿਬ ਤੇ ਰੁਮਾਲ ਕਿਸ ਲਈ ਦਿੱਤੇ ਗੁਰੂ ਸਾਹਿਬ ਗੁਰੂ ਮੀਰੀ ਪੀਰੀ ਦੇ ਮਾਲਕ ਨੇ ਸਾਧ ਸੰਗਤ ਜੀ ਆਪਾਂ ਹੈਰਾਨ ਹੁੰਦੇ ਹਾਂ ਵੇਖਣ ਨੂੰ ਛੋਟਾ ਜਿਹਾ ਰੁਮਾਲ ਕਿੰਨਾ ਕੁ ਹੋਵੇਗਾ ਫੁੱਟ ਬਾਈ ਫੁੱਟ ਦਾ ਹੋਵੇਗਾ ਹੱਥ ਡੇਢ ਫੁੱਟ ਦਾ ਹੋਵੇਗਾ ਪਰ ਕਿਉਂਕਿ ਉਹਦੇ ਤੇ ਨਦਰ ਗੁਰੂ ਮੀਰੀ ਪੀਰੀ ਦੇ ਮਾਲਕ ਦੀ ਪਾਈ ਹੋਈ ਸੀ ਉਹ ਰੁਮਾਲ ਏਡਾ ਵੱਡਾ ਬਣ ਗਿਆ ਜਿਹੜਾ ਸਾਰੇ ਹਿੰਦ ਦੀ ਚਾਦਰ ਬਣ ਗਿਆ ਛੋਟਾ ਜਿਹਾ ਰੁਮਾਲ ਜਿਹਦੇ ਨਾਲ ਹਿੰਦ ਦੀ ਚਾਦਰ ਬਣ ਕੇ ਪੱਤ ਢੱਕ ਦਿੱਤੀ ਇੱਕ ਧਰਮ ਦੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਤੇ ਉਹ ਤੇਗ ਜਿਹਨੂੰ ਕਦੇ ਤੇਗ ਦਾ ਧਨੀ ਕਿਹਾ ਗਿਆ ਉਸ ਤੇਗ ਦੇ ਨਾਲ ਜੋ ਕਰਤੱਬ ਕਰਵਾਏ ਵਾਰ ਸੱਚੇ ਪਾਤਸ਼ਾਹ ਜੀ ਨੇ ਕੋਈ ਹੈ ਦੁਨੀਆਂ 'ਚ ਇਹੋ ਜਿਹਾ ਸਤਿਗੁਰੂ ਪਾਤਸ਼ਾਹ ਜੀ ਨੂੰ ਜੰਜੂ ਨਾਲ ਕੋਈ ਵਾਹ ਵਾਸਤਾ ਨਹੀਂ ਧੋਤੀ ਤੇ ਟੋਪੀ ਨਾਲ ਕੋਈ ਵਾਹ ਵਾਸਤਾ ਨਹੀਂ ਪਰ ਜਿਹੜਾ ਸਿਧਾਂਤ ਸੀ ਜੋ ਸ਼ਰਨ ਆਵੇ ਤਿਸ ਕੰਠ ਲਾਵੇ ਬਿਰਧ ਸਵਾਮੀ ਸੰਦਾ ਸਤਿਗੁਰੂ ਪਾਤਸ਼ਾਹ ਜੀ ਦਾ ਹੀ ਬਿਰਧ ਸੀ ਤੇ ਜਦੋਂ ਕਸ਼ਮੀਰੀ ਪੰਡਿਤ ਸ਼ਰਨ ਵਿੱਚ ਆ ਗਏ ਤੇ ਫਿਰ ਸੁਭਾਵਕ ਬਚਨ ਕਰ ਦਿੱਤਾ ਕਿ ਜਾਓ ਔਰੰਗਜ਼ੇਬ ਨੂੰ ਕਹਿ ਦਿਓ ਕਿ ਜੇ ਸਿੱਖਾਂ ਦਾ ਗੁਰੂ ਇਸਲਾਮ ਨੂੰ ਧਾਰਨ ਕਰ ਲਏਗਾ ਤੇ ਸਾਰੇ ਹਿੰਦ ਵਾਸੀ ਆਪੇ ਹੀ ਜਿੰਨੇ ਹਿੰਦੂ ਨੇ ਇਹ ਮੁਸਲਮਾਨ ਬਣ ਜਾਣਗੇ ਔਰ ਔਰੰਗਜ਼ੇਬ ਵਾਸਤੇ ਤਾਂ ਇਹ ਸੌਖਾ ਕੰਮ ਸੀ ਪਰ ਸਾਧ ਸੰਗਤ ਹੋਇਆ ਇਸਦੇ ਉਲਟ ਸਤਿਗੁਰੂ ਪਾਤਸ਼ਾਹ ਜੀ ਨੇ ਵੰਗਾਰ ਕੇ ਕਿਹਾ ਕਿ ਨਹੀਂ ਜਿੱਥੇ ਖੁਦਾ ਨੇ ਜਿੱਥੇ ਅਕਾਲ ਪੁਰਖ ਨੇ ਵਾਹਿਗੁਰੂ ਨੇ ਮਨੁੱਖ ਨੂੰ ਪੈਦਾ ਕੀਤਾ ਹੈ ਉਹਦੇ ਨਾਲੋਂ ਕੋਈ ਸਿਆਣਾ ਨਹੀਂ ਰੱਬ ਨਾਲੋਂ ਵੀ ਕੋਈ ਸਿਆਣਾ ਹੁੰਦਾ ਤੂੰ ਕੌਣ ਹੁੰਦਾ ਕਿਸੇ ਦਾ ਧਰਮ ਤਬਦੀਲ ਕਰਨ ਵਾਲਾ ਤੂੰ ਉਹਨੇ ਕਿਹਾ ਸਤਿਗੁਰੂ ਜੀ ਅਸੀਂ ਤਾਂ ਤੁਹਾਨੂੰ ਪੀਰ ਮੰਨਾਂਗੇ ਤੁਸੀਂ ਇਸਲਾਮ ਧਰਮ ਨੂੰ ਪ੍ਰਫੁੱਲਤ ਕਰ ਸਕਦੇ ਹੋ ਤੁਹਾਨੂੰ ਸਾਰਾ ਹਿੰਦੁਸਤਾਨ ਪੂਜੇਗਾ ਮਹਾਰਾਜ ਕਹਿੰਦੇ ਇਹਨਾਂ ਗੱਲਾਂ ਦੀ ਜ਼ਰੂਰਤ ਨਹੀਂ ਅਸੀਂ ਆਪਣਾ ਧਰਮ ਤਬਦੀਲ ਨਹੀਂ ਕਰਾਂਗੇ ਸਾਧ ਸੰਗਤ ਇਸ ਤੋਂ ਪਹਿਲਾਂ ਆਪ ਇਤਿਹਾਸ ਜਾਣਦੇ ਹੋ ਕਿ ਭਾਈ ਮਤੀ ਦਾਸ ਨੂੰ ਭਾਈ ਸਤੀ ਰਾਮ ਨੂੰ ਭਾਈ ਦਿਆਲਾ ਜੀ ਨੂੰ ਕਿੰਨਾ ਕਿੰਨਾ ਤਸੀਹਾਂ ਦੇ ਨਾਲ ਸ਼ਹੀਦ ਕੀਤਾ ਗਿਆ ਪਰ ਸਤਿਗੁਰੂ ਪਾਤਸ਼ਾਹ ਦੀ ਨਜ਼ਰ ਵਿੱਚ ਉਹ ਗੁਰੂ ਕੇ ਸਿੱਖ ਬਾਣੀ ਰੂਪ ਬਣੇ ਹੋਏ ਸਨ ਉਹਨਾਂ ਨੂੰ ਕੀ ਦੁੱਖ ਲੱਗਣਾ ਸੀ ਤੇ ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਆਪ ਐਨ ਸਹਿਜ ਸੁਭਾਅ ਉਸੇ ਅਵਸਥਾ ਵਿੱਚ ਦੇਖੋ ਕਦੇ ਤੇ ਸਤਿਗੁਰੂ ਪਾਤਸ਼ਾਹ ਜੀ ਜਾ ਕੇ ਅਸਾਮ ਦੇ ਰਾਜਿਆਂ ਦੀ ਸੁਲਾਹ ਕਰਾਉਂਦੇ ਨੇ ਕਦੇ ਕਸ਼ਮੀਰ ਦੇ ਪੰਡਤਾਂ ਦੀ ਬਾਂਹ ਫੜਦੇ ਨੇ ਕਦੇ ਧਰਮ ਦੀ ਰੱਖਿਆ ਦੀ ਵਾਤਰ ਆਪਾਂ ਵਾਰਨ ਵਾਸਤੇ ਤਿਆਰ ਬੈਠੇ ਨੇ ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜਦੋਂ ਅਸੀਂ ਰਚਨਾ ਕੀਤੀ ਹੋਈ ਬਾਣੀ ਦਾ ਸਰੂਪ ਦੇਖਦੇ ਹਾਂ ਤੇ ਸਤਿਗੁਰੂ ਪਾਤਸ਼ਾਹ ਜੀ ਦਾ ਇੱਕ ਇੱਕ ਪਲ ਜ਼ਿੰਦਗੀ ਦਾ ਸਾਡੇ ਸਾਹਮਣੇ ਆਉਂਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮਨੁੱਖ ਨੂੰ ਜ਼ਿੰਦਗੀ ਜਿਉਣ ਦੀ ਜਾਚ ਦੱਸੀ ਕਿ ਜ਼ਿੰਦਗੀ ਜਿਉਣੀ ਕਿਵੇਂ ਮਹਾਰਾਜ ਨੇ ਐਵੇਂ ਥੋੜ੍ਹਾ ਲਿਖਦਾ ਭੈ ਕਾਹੂ ਦੇਤ ਨਹਿ ਭੈ ਮਾਣ ਤਿਆਨ ਕਹਿੰਦੇ ਭੈ ਦੇਣਾ ਵੀ ਨਹੀਂ ਤੇ ਭੈ ਕਿਸੇ ਦਾ ਮੰਨਣਾ ਵੀ ਨਹੀਂ ਸਤਿਗੁਰੂ ਨੇ ਨਹੀਂ ਭੈ ਮੰਨਿਆ ਨਹੀਂ ਡਰੇ ਤੇ ਨਾ ਹੀ ਆਪਣੀ ਸ਼ਕਤੀ ਦੇ ਨਾਲ ਡਰਾਇਆ ਕਿਸੇ ਨੂੰ ਨਹੀਂ ਕਿਹਾ ਕਿ ਸਮਾਂ ਆਏਗਾ ਗੋਬਿੰਦ ਰਾਏ ਦਾ ਹਿਸਾਬ ਕਰ ਲਏਗਾ ਪਰ ਨਹੀਂ ਜੋ ਸਾਡੀ ਡਿਊਟੀ ਹੈ ਅਸੀਂ ਉਹਦੇ ਮੁਤਾਬਕ ਸਾਧ ਸੰਗਤ ਜੀ ਇਸ ਕਿਉਂਕਿ ਜਦੋਂ ਆਪਾਂ ਥੋੜ੍ਹੀ ਜਿਹੀ ਨਜ਼ਰ ਮਾਰਾਂਗੇ ਨਾ ਜਦੋਂ ਕਿਰਪਾ ਰਾਮ ਕਸ਼ਮੀਰ ਤੋਂ ਚੱਲ ਕੇ ਕਿਉਂਕਿ ਕਸ਼ਮੀਰ ਦੇ ਵਿੱਚ ਜਿਹੜੇ ਪੰਡਿਤ ਵੱਸਦੇ ਸੀ ਉਹ ਵਿਦਵਾਨ ਮੰਨੇ ਜਾਂਦੇ ਸੀ ਕਰਨੀ ਵਾਲੇ ਕਮਾਈ ਵਾਲੇ ਭਗਤੀ ਵਾਲੇ ਮੰਨੇ ਜਾਂਦੇ ਸੀ ਤਾਂ ਔਰੰਗਜ਼ੇਬ ਨੇ ਇਹਨਾਂ ਨੂੰ ਹੱਥ ਪਾਇਆ ਸੀ ਪਹਿਲਾਂ ਤੇ ਉਹਨਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਿਹਾ ਕਿ ਮਹਾਰਾਜ ਅਸੀਂ ਹਰ ਤਰ੍ਹਾਂ ਦੇ ਥਾਂ ਤੇ ਹਰ ਧਾਰਮਿਕ ਦੀ ਆਬਾਦਤ ਵਾਸਤੇ ਫਰਿਆਦੀ ਹੋ ਚੁੱਕੇ ਹਾਂ
ਸਾਡੇ ਕਿਸੇ ਦੇਵੀ ਦੇਵਤੇ ਨੇ ਬਾਹ ਨਹੀਂ ਫੜੀ। ਹੁਣ ਸਾਡਾ ਧਰਮ ਤੁਹਾਡੇ ਵਿੱਚ ਆਇਆ ਬਚ ਸਕਦਾ, ਨਹੀਂ ਤੇ ਸਾਡਾ ਧਰਮ ਬਰਬਾਦ ਹੋ ਜਾਵੇਗਾ, ਗਰਕ ਜਾਵਾਂਗੇ ਅਸੀਂ। ਤੇ ਮਹਾਰਾਜ ਨੇ ਉਦੋਂ ਬਾਂਹ ਫੜੀ ਸੀ ਸਾਧ ਸੰਗਤ, ਕੋਈ ਸੌਖਾ ਕੰਮ ਨਹੀਂ ਸੀ। ਇੱਕ ਪਾਸੇ ਔਰੰਗਜ਼ੇਬ ਦੇ ਜ਼ੁਲਮੀ ਸੁਭਾਅ ਨੂੰ ਸਾਰਾ ਹਿੰਦੁਸਤਾਨ ਜਾਣਦਾ ਸੀ, ਤੇ ਇੱਕ ਪਾਸੇ ਰੋਜ਼ ਸਵਾ ਸਵਾ ਮਨ ਜਨੇਊ ਲਾਏ ਜਾ ਰਹੇ ਸਨ, ਪਰ ਉਹਨੂੰ ਥੰਮਣ ਵਾਲਾ ਕੌਣ ਸੀ? ਕੇਵਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪ ਸ਼ਹਾਦਤ ਦੇ ਕੇ, ਆਪਣੇ ਸੀਸ ਦਾ ਬਲੀਦਾਨ ਦੇ ਕੇ, ਧੰਨ ਕਲਗੀਧਰ ਪਾਤਸ਼ਾਹ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੀ ਕਲਮ ਦੇ ਨਾਲ ਇਹ ਅੰਕਿਤ ਕਰ ਦਿੱਤਾ। ਕੀ ਅੰਕਿਤ ਕੀਤਾ ਮਹਾਰਾਜ ਨੇ? ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਮਹਾਰਾਜ ਨੇ ਇੱਕ ਧਰਮ ਰੱਖਿਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰੜ ਨਦੀ। ਕਹਿੰਦੇ ਆਪਣਾ ਸਿਰੜ ਨਹੀਂ ਤਿਆਗਿਆ, ਸੀਸ ਦੇ ਦਿੱਤਾ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਵੀ ਲਿਖਿਆ ਕਿ ਮਤਾ ਸਮਝੋ ਕਿ ਗੁਰੂ ਸਾਹਿਬ ਤੇ ਜ਼ੁਲਮ ਕਰਕੇ ਗੁਰੂ ਸਾਹਿਬ ਨੂੰ ਖਤਮ ਕਰ ਦਿੱਤਾ, ਨਹੀਂ ਡੰਕੇ ਦੀ ਚੋਟ ਤੇ ਮਹਾਰਾਜ ਨੇ ਕਿਹਾ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਕਹਿੰਦੇ ਸਵਰਗਾਂ ਦੇ ਲੋਕ ਤੱਕ ਗੁਰੂ ਸਾਹਿਬ ਦੀ ਜੈ ਜੈਕਾਰ ਹੋਈ, ਤੇ ਅੱਜ ਜੇ ਹਿੰਦੁਸਤਾਨ ਦੀ ਬਣਤਰ ਹੈ, ਹਿੰਦੁਸਤਾਨ ਦਾ ਹਿੰਦੂ ਸਾਮਰਾਜ ਹੈ, ਹਿੰਦੁਸਤਾਨ ਦੀ ਹਿੰਦੂ ਕੌਮ ਹੈ, ਹਿੰਦੁਸਤਾਨ ਵਿੱਚ ਹਿੰਦੂ ਧਰਮ ਦੇ ਚਿੰਨ੍ਹ ਨੇ, ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਬਦੌਲਤ। ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਦੇਣ। ਇਸ ਵਾਸਤੇ ਜੋ ਅਸੀਂ ਅੱਜ 400 ਸਾਲਾ ਅਵਤਾਰ ਪੁਰਬ ਮਹਾਰਾਜ ਦਾ ਮਨਾ ਰਹੇ ਹਾਂ, ਸਤਿਸੰਗ ਦੀ ਇਹ ਕੇਵਲ ਇਕੱਠ ਕਰਨ ਦਾ ਜ਼ਰੀਆ ਨਹੀਂ ਕਿ ਅਸੀਂ ਚੰਗੇ ਚੰਗੇ ਭੋਜਨ ਬਣਾਈਏ, ਜਲੇਬੀਆਂ ਛਕੀਏ, ਪ੍ਰਸ਼ਾਦ ਛਕੀਏ, ਅਤੇ ਸਾਡਾ ਇੰਨਾ ਹੀ ਕਾਰਜ ਹੈ, ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋ ਹੁਕਮ ਹੈ ਨਾ ਕਿ ਜੇ ਦੂਸਰੇ ਦੇ ਧਰਮ ਦੀ, ਜਿਹਦੇ ਧਰਮ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਜਨੇਊ ਪਾਉਣ ਤੋਂ ਮਨਾ ਕਰ ਦਿੰਦੇ ਨੇ, ਉਹੀ ਧਰਮ ਜੇ ਫਰਿਆਦੀ ਹੁੰਦਾ ਤੇ ਸਤਿਗੁਰੂ ਧਰਮ ਦੇ ਵਾਸਤੇ, ਧਰਮ ਦਾ ਵਾਸਤਾ ਪਾਉਣ ਤੇ ਆਪਣਾ ਸੀਸ ਬਲੀਦਾਨ ਕਰ ਦਿੰਦੇ ਨੇ, ਤੇ ਫਿਰ ਉਹਨਾਂ ਦੇ ਹੀ ਸਾਹਿਬਜ਼ਾਦੇ ਨੇ। ਗੁਰੂ ਕਲਗੀਧਰ ਮਹਾਰਾਜ ਨੇ ਕੁਝ ਪਰੰਪਰਾ ਬਣਾਈਆਂ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਬਲੀਦਾਨ ਤੋਂ ਬਾਅਦ ਇੱਕ ਸਿਧਾਂਤ ਬਣਾਇਆ। ਜਦੋਂ ਭਾਈ ਜੇਤੇ ਨੂੰ ਪੁੱਛ ਲਿਆ ਸੀ ਨਾ ਕਿ ਦਿੱਲੀ ਦੇ ਸਿੱਖਾਂ ਦਾ ਕਿਹੋ ਜਿਹਾ ਹਸ਼ਰ ਰਿਹਾ, ਕਿਹੋ ਜਿਹਾ ਵਰਤਾਰਾ ਰਿਹਾ, ਤਾਂ ਉਹਨੇ ਕਿਹਾ ਮਹਾਰਾਜ ਡਰਦਾ ਕੋਈ ਨਹੀਂ ਉੱਠਿਆ, ਹਾਲਾਂਕਿ ਗੁਰੂ ਘਰ ਦੇ ਲਈ ਗੁਰੂ ਪ੍ਰਤੀ ਪਿਆਰ ਸੀ, ਸ਼ਰਧਾ ਸੀ, ਪਰ ਔਰੰਗਜ਼ੇਬ ਦੇ ਜ਼ੁਲਮ ਦੇ ਸਾਹਮਣੇ ਕੋਈ ਕੁਛ ਕਿਹਾ ਨਹੀਂ। ਮਹਾਰਾਜ ਕਹਿੰਦੇ ਜੈਤਿਆ ਤੂੰ ਫਿਕਰ ਨਾ ਕਰ, ਮੈਂ ਇਹੋ ਜਿਹਾ ਖਾਲਸਾ ਸਾਜ ਦਿਆਂਗਾ ਜਿਹਨੂੰ ਪੁੱਛਣ ਦੀ ਲੋੜ ਨਹੀਂ ਪੈਣੀ। ਵੈਸੇ ਪਤਾ ਹੋਵੇਗਾ ਗੁਰੂ ਕਾ ਖਾਲਸਾ ਹੈ, ਕੇਵਲ ਪਛਾਣ ਹੀ ਨਹੀਂ ਬਣਾਵਾਂਗਾ, ਮੈਂ ਇੱਕ ਜੋਤ ਟਿਕਾਵਾਂਗਾ ਉਹਦੇ ਵਿੱਚ, ਉਹਨਾਂ ਨੂੰ ਸ਼ੇਰ ਬਣਾਵਾਂਗਾ, ਵੱਡੀਆਂ ਵੱਡੀਆਂ ਮੁਸੀਬਤਾਂ ਦੇ ਨਾਲ ਟੱਕਰ ਲੈਣ ਦੇ ਯੋਗ ਬਣਾ ਦਿਆਂਗਾ। ਸਤਿਸੰਗ ਜੀ ਜਿਹੜੀਆਂ ਕੌਮਾਂ ਮਹਾਰਾਜ ਨੇ ਪਰਖੀਆਂ ਸਾਰੀਆਂ ਧੰਨ ਗੁਰੂ ਤੇ ਗੁਰੂ ਕਲਗੀਧਰ ਮਹਾਰਾਜ ਨੇ, ਅਤੇ ਫਿਰ ਜਿਹਨਾਂ ਨੂੰ ਸਦੀਆਂ ਤੋਂ ਗੁਲਾਮ ਬਣਾ ਕੇ ਰੱਖਿਆ ਗਿਆ ਸੀ, ਜਿਹਨਾਂ ਨੂੰ ਛੋਟੀਆਂ ਜਾਤੀਆਂ ਕਹਿ ਕੇ ਦੁਰਕਾਰਿਆ ਜਾਂਦਾ ਸੀ, ਸਤਿਗੁਰੂ ਪਾਤਸ਼ਾਹ ਜੀ ਨੇ ਸਭਨਾਂ ਨੂੰ ਚੱਕ ਕੇ ਆਪਣੇ ਗਲ ਨਾਲ ਲਾਇਆ, ਫਖਰ ਦਿੱਤਾ ਅਤੇ ਇਹੋ ਜਿਹਾ ਇੱਕ ਲਿਬਾਸ ਦਿੱਤਾ ਜਿਹੜਾ ਲਿਬਾਸ ਕਲਗੀਧਰ ਮਹਾਰਾਜ ਦਾ ਆਪਣਾ ਸੀ। ਸਤਿਗੁਰੂ ਨੇ ਸਾਨੂੰ ਆਪਣੇ ਪੁੱਤਰ ਬਣਾ ਕੇ ਦੁਨੀਆਂ ਵਿੱਚ ਫਖਰ ਦੇ ਨਾਲ ਸੀਸ ਚੱਕ ਕੇ ਗਰਦਨ ਉਠਾ ਕੇ ਤੁਰਨ ਦਾ ਹੱਕ ਦਿੱਤਾ ਮਹਾਰਾਜ ਨੇ, ਕਿ ਜਿਹੜੀਆਂ ਕੌਮਾਂ ਨੂੰ ਲਤਾੜੀਆਂ ਕਿਹਾ ਗਿਆ ਸੀ ਨਾ, ਜਾ ਕੇ ਜਾਤ ਵਰਨ ਕੁਲ ਮਾਹੀ ਸਰਦਾਰੀ ਨਾ ਭਾਈ ਕਦਾਹੀ, ਇਨੀ ਕੋ ਸਰਦਾਰ ਬਣਾਓ ਤਾਂ ਮੈਂ ਗੋਬਿੰਦ ਸਿੰਘ ਨਾਮ ਕਹਾਂ, ਇਹ ਮਹਾਰਾਜ ਦਾ ਹੁਕਮ ਸੀ। ਇਸ ਵਾਸਤੇ ਗੁਰੂ ਪਿਆਰਿਓ ਆਪਾਂ ਨੂੰ ਦੋ ਚੀਜ਼ਾਂ ਮਹਾਰਾਜ ਨੇ ਦਿੱਤੀਆਂ,
एक दे दित्ती गुरु की बाणी आपां कित्थों लिया सकदे सी ये ते महाराज ने कृपा की ना आपां नूं गुरबाणी बख्श दित्ती दूजा दित्ता अमृत शाह सिकंदर वर्गे अमृत लभदे रहे नहीं ना लभा ते साडे ते कृपा की अज सिखां दी बहु गिनती इन्हां दो ही चीजां तों वांझी बैठी आपां गुरबाणी तों भी वांझे बैठे हाँ ते अमृत तों भी वांझे बैठे आ गुरपुरब मनाउणे साडे बहुत ही सफल होणगे जे असीं नितनेमी बणा पंज बाणियां दे नितनेम करो सवेरे जे गुरु कृपा करन ते दिन वेले सुखनी साहब दा पाठ भी करो शाम नूं रहिरास दा पाठ करो सौण वेले कीर्तन सोहले दा पाठ करो ते साध संगत जो ये बाणी है ना बाणी दी अपनी कशिश है अपनी खिच है ये अपने मन नूं खिचेगी अपने वल ते असी गुरबाणी रहत गुरु की सिखी मर्यादा छड्डी बैठे हैं ना ते फिर सानू फिक्र है साडा पुत्र नशे विच ना लग जावे साडा पुत्रा ना नशे विच लग जावे क्योंकि असलीयत नूं तां टुटे पए आ ते फिक्र ते होना सुभाविक है ना इस वास्ते महाराज कहिंदे सारियां चिंतावां मिटण वास्ते तुहानूं गुरबाणी दित्ती तुर की बाणी आई तिन सगली चिंत मिटाई गुरु साहब ने चिंता मिटाई है खंडे बाटे का अमृत छको जिन्हें नहीं छकिया जिन्हें ने छकिया परपक्ता दे नाल रहो रहत विच तैयार बर तैयार रहो सतगुरु पातशाह दीआं बख्शां दीआं झोलियां भरियां होईआं है इस वास्ते कोई जवा के देख लवे सत संगत सच ते सुच रखो गुरबाणी नाल जुड़ो आ दुनिया के पदार्थ महाराज ने एवं थोड़ो कहता तेग बहादुर सिमरिया घर उन्हें दिया वै धाए सब थाई हुए सहाय ये अपन खुश करने वास्ते नहीं किया नहीं त्या के वेखो सतगुरु पातशाह का हुक्म मन के वेखो किवें लहरां बहरां लगदियां किवें खुशियां घर में आउंदियां महाराज प्रतक सब पदार्थ देणगे सुदास की इन्नी बेनती प्रवान करनी पाई शहीद परिवारों विचों अमर शहीद भाई सतवंत सिंह भाई बेअंत सिंह भाई केर सिंह भाई सतवंत सिंह के भतीजे भाई सुखविंदर सिंह जी गुरमुख प्यारे इत्थे पहुंचे ने जिन्हां ने इस सदी विच 20वीं सदी दे विच साध संगत सिखां दी डिगी हुई दस्तार नूं फिर संभालिया तख्त साहब नूं वंगारन वाली हैंकड़बाज औरत नूं सोध के सिखां दीआं पुराणीआं परंपरां नूं ताजा कीता इहदे इवज दे विच फांसी दे रस्से झूटे ये साडी कौम का फखर है इस वास्ते फखरे कौम कहिंदे साध संगत जी सतगुरु कृपा करन साडे विच भी स्वै आजादी दे नाल जो कलगीधर पातशाह जी ने सानू सिधांत बख्शे ने उन्हां दे चलण दी सतगुरु आप ही समर्था देन अपनी बाणी नाल जोड़ लैन खंडे बाटे दे अमृत नाल जोड़ लैन प्रबंधकां दा बहुत बहुत धन्नवाद जिन्हां ने गुरु कीआं संगतां दे दर्शन करवाए ने गुरु साहब दे गुरपुरब विच हाजरियां लवाईआं ने साध संगत जी एक मैं अखीर च बेनती करांगा कि जिहड़ा किसानी दा संघर्ष चल रहा है जरूर निगाह रखिओ इहदे च साडा फर्ज बणदा है असीं जिन्ने जोगे हैं कोई अरदास करो कोई बनता सरदा अपना कोई योगदान पाओ लंगर च पाओ मेडिकल कैंपा च पाओ जेडे कोई परिवार जा सकते हैं पांच दस दिन उत्थे जाके हाजरी लवाओ ते नहीं ते घरे बह के जरूर अरदास करो कलगीधर महाराज ये जेडी गवर्नमेंट जुल्म कर रही है इस जुल्म तो अपनी कौम नूं उभारो ये जबर की लड़ाई सबर नाल सिख कौम लड़ रही है फतेह याबी बख्शो सतगुरु सतगुरु जरूर फतेह बख्शनगे क्योंकि एकता विच बहुत वड्डी बरकत है इस वास्ते सारे ने अपना अपने भी मतभेद हो सकते पर जिथे समुची कौम की गल है कौम की अणख की गल है उत्थे अपना सब नूं कत्तर होना चाहिए सब की सोच एक होनी चाहिए है बल्कि एक है जिन्ने महापुरख है जिन्निया सिंह सभावें जिन्ने सभा सोसायटियां संत महापुरख है सारे एक ने बड़ी सेवा चल रही है बड़िया खुलदी दे नाल संगतां सेवा कर रही हैं पर इसे तरह जारी रखना संघर्ष लम्मा हो सकता लम्मा हो रहा है क्योंकि सुतियां सरकारां सरकार अपनी सरकारी हेंकड़ दे मद्दे विच बदहोशी विच
अखीर नूं जित का खालसा पंथ दी होनी, सच्चाई दी होनी है, सबर दी होनी है, जबर किते जित्ते नहीं, सतगुरु ने कृपा करनी है, इहदियां बेनतियां प्रवान करनियां, भाई पुन्ना चुक्कां दी खिमा बख्शो, सरबत संगत गज के फतेह बुलाओ, वाहिगुरु जी का खालसा वाहिगुरु जी की फतेह। गुरु प्यारी खालसा साध संगत जी, ये सन ज्ञानी जसबीर सिंह जी रोडे, सबका जथेदार श्री अकाल तख्त साहब। सत श्री अकाल। जो सन्मानित किया जा रहा है साध संगत जी, जो आप जी ने कथा विचार सरवण कीतियां, सिंह साहिब ज्ञानी जसबीर सिंह जी रोडे, सबका जथेदार श्री अकाल तख्त साहब, जो भी सदी के महान जरनैल, नौजवानों के दिलों की धड़कन, दमदमी टकसाल के 14वें मुखी संत ज्ञानी जरनैल सिंह जी खालसा पिंडरां वाले, उन्होंने भतीजे हैं, उन्होंने परिवार विचों हैं, जो इत्थे पहुँच करके आप सरबत संगतां नूं गुर इतिहास के नाल जोड़िया है, अते जो साढ़े पास पहुँचे हैं भाई सुखविंदर सिंह जी अगवान, उस महान सूरबीर योधे सरदार सतवंत सिंह जी, जिन्हां ने इंदिरा गांधी नूं गड्डी चढ़ाया सी, जिस इंदिरा गांधी दे हुक्म दे नाल श्री अकाल तख्त साहिब नूं टैंकां तोपां दे नाल ढै ढेरी कर दिता गया, ते डिगी हुई पग नूं सिर ते रखिया सरदार सतवंत सिंह जी, सरदार बेन सिंह जी, सरदार केर सिंह जी, उन्हां दे सरदार सतवंत सिंह जी दे भतीजे भाई